भाई जी सत श्री अकाल तुहानूं सारिਆਂ ਨੂੰ स्वागत है तुहाडा अज दे नवें ब्लॉग दे विच। अज चल रही है बेलर की रिपेयर। ये चलना गन्ना पत्ती ते। जसे भाई किदां की कर रहे हैं फिर? ठीक आ। ये बेलर पराली का सीजन ला के हुण गन्ने पत्ती ते चलू है। ਉਹਦੇ ਲਈ ਰਿਪੇਅਰ ਹੋਣ ਲਈ ਆਇਆ। ਕਿੰਨਾ ਕੁ ਰਿਪੇਅਰ ਕਰਨਾ ਹੁੰਦਾ ਗੰਨੇ ਪੱਤੀ ਵਾਸਤੇ ਇਹ? ਪ੍ਰੈਸ਼ਰ ਨੂੰ ਬੈਰਿੰਗ ਨੂੰ ਮੋਟਰਾਂ ਦਾ ਕੰਮ ਹੋ ਗਿਆ, ਆਪਦਾ ਟਾਈਮ ਟੂਮ ਨਾ ਹੋ ਗਿਆ, ਬਾਕੀ ਹੋਰ ਬਹੁਤ ਛੋਟੇ ਉਹਦੇ ਪੰਜੇ ਵਾਲੇ। ਠੀਕ ਆ। ਬਾਕੀ ਹੋਰ ਟੈਸਟ ਕਰ ਲੈਣਾ ਵੀ ਕਿਹੜੀ ਕਿਹੜੀ ਚੀਜ਼ ਪੈਣੇ ਵਾਲੀ ਆ, ਕੋਈ ਸੀਜ਼ਨ ਦੇ ਵਿੱਚ ਖਰਾਬੀ ਨਾ ਕਰੇ ਜਿਹੜੀ ਵੀ। ਅਵਿੰਦਰੀ ਬਾਈ ਲੱਗਿਆ ਅੱਗੇ। ਆ ਸਾਰਾ ਸਮਾਨ ਖੋਲ ਰੱਖਿਆ ਆ। ਆ ਸਾਡੇ ਨਿਮਡਾ ਜੀ ਇਹ ਰੋਟਾਵੇਟਰ ਰੈਡੀ ਕਰ ਲਿਆ ਰੰਗ ਵਾਸਤੇ। ਇਹ ਰੋਟਾਵੇਟਰ ਨੂੰ ਰੰਗ ਕਰਕੇ ਇਹਦੇ ਨੂੰ ਪ੍ਰਪੇਅਰ ਕਰਕੇ ਇਹ ਵੇਚਣਾ ਆਪਾਂ। ਇੱਕ ਇੱਧਰ ਲੱਗਿਆ ਬਾਈ ਸਾਡਾ। ਇਹ ਬਾਈ ਦਾ ਨਾਮ ਹੈਗਾ ਮੰਗਲ ਸਿੰਘ। ਕਿੱਦਾਂ ਮੰਗਲ ਬਾਈ? ਕੁਝ ਹੈ ਭੈਣ ਕੀ ਯਾਰ ਤੁਸੀਂ ਵੀਡੀਓ ਬਣਾਈ ਜਾਂਦੇ ਹੋ? ਆ ਰਿਸ਼ਤਾ ਹੋ ਜਾਣਾ ਰਿਸ਼ਤਾ। ਹੋਰ ਕਿੱਦਾਂ? ਵਧੀਆ ਵੀਰ ਜੀ। ਹੋਰ ਸੁਣਾਓ? ਹੋਰ ਵਧੀਆ। ਕੀ ਕਰ ਰਹੇ ਆ? ਬਲੇਡ ਬਦਲ ਰਹੇ ਆ, ਨਵੇਂ ਪਾ ਰਹੇ ਆ? ਪਾਤੇ ਆ ਇਹਨਾਂ ਨੂੰ ਹੱਥ ਮਾਰ ਦਈਏ ਫਿਰ ਬੰਦਾ ਨਾ ਤੇ ਬਾਜੂ ਚਲਾਉਂਦੇ ਹੋਰ ਖੋਲਦੇ ਸਾਰੇ ਬਲੇਡ। ਇਹ ਤਾਂ ਹੈ। ਗਿਆਨੀ ਦਾ ਰਿਸ਼ਤਾ ਹੋ ਗਿਆ, ਨਾਲੇ ਇਦਾਂ ਮਿੱਠਾ ਮੂੰਹ ਕਰਾਇਆ ਇਹਨੇ ਡੱਬੇ ਦਾ ਗਲਾਸ ਬਣਾ ਦਾ। ਅੱਛਾ ਰਿਸ਼ਤਾ ਹੋ ਗਿਆ ਸਾਰਿਆਂ ਨੂੰ ਬੁਲਾਉਣਾ, ਕਹਿੰਦਾ ਵਿਆਹ ਦੇ ਸਾਰੇ ਆ ਜਾਓ। ਦੇਖੀ ਨੂੰ ਤੇ ਪਤਾ ਹੀ ਨਹੀਂ ਗੱਪਾਂ ਮਾਰ ਦੁਬਾਰਾ ਦੋ ਡੱਬਾ। ਇਹ ਪੁਰਾਣੇ ਰੋਟਾਵੇਟਰ ਰੈਡੀ ਕਰਕੇ ਦੇਣੇ, ਇਹਨੂੰ ਵੀ ਰੰਗ ਕਰਕੇ ਦੇਵਾਂਗੇ। ਆ ਰੋਟਾਵੇਟਰ ਨਵਾਂ ਸਟਾਕ ਆਇਆ ਸਾਰਾ। 10 ਫੁੱਟੇ 9 ਫੁੱਟੇ ਮਲਚਰ ਆਏ ਆ। ਇੱਕ ਆ ਨਵਾਂ ਪੀਸ ਆਇਆ ਇੱਕ। ਇਹ ਵਿਕਟਰ ਮਾਡਲ ਆ, ਇਹ ਸ਼ਕਤੀਮਾਨ ਦਾ। ਇਹ ਜਿਹੜਾ ਮਾਡਲ ਆ ਇਹ ਜਿੱਦਾਂ ਵੱਡੇ ਟਾਇਰ ਹੁੰਦੇ ਟਰੈਕਟਰਾਂ ਦੇ ਜਿਹੜੇ 75 HP ਜਾਂ 70 HP ਤੋਂ ਪਲੱਸ ਦੇ ਟਰੈਕਟਰ ਆ ਗਏ, ਇਹ ਉਹਨਾਂ ਵਾਸਤੇ ਆ ਸਪੈਸ਼ਲ। ਉਹਨਾਂ ਦੇ ਨਾਲ ਆਇਆ ਨੇ ਜਿਹੜੇ ਦੂਸਰੇ ਰੋਟਾਵੇਟਰ ਹੁੰਦੇ ਇਹਨਾਂ ਦਾ ਗੇਅਰ ਬਾਕਸ ਨੀਵਾਂ ਰਹਿ ਜਾਂਦਾ ਥੋੜ੍ਹਾ ਜਿਹਾ, ਤਾਂ ਕਈਆਂ ਨੂੰ ਲੱਗਦਾ ਵੀ ਗੇਅਰ ਬਾਕਸ ਦੇ ਬਰਾਬਰ PTO ਸ਼ਾਫਟ ਚੱਲੇ, ਤਾਂ ਉਹਦੇ ਵਾਸਤੇ ਇਹ ਕੰਪਨੀ ਨੇ ਨਵਾਂ ਰੈਡੀ ਕੀਤਾ ਆ। ਅਤੇ ਥੱਲੇ ਨੂੰ ਬਾਂਹਦਾ ਵੀ ਜ਼ਿਆਦਾ ਡੂੰਘਾ ਆ ਅਤੇ ਉੱਦਾਂ ਵੀ ਹੈਵੀ ਡਿਊਟੀ ਆ ਬਹੁਤ। ਇਹ 9 ਫੁੱਟ ਦਾ ਏਰੀਆ ਕਵਰ ਕਰਕੇ ਲੈ ਕੇ ਜਾਂਦਾ ਆ ਸਾਰਾ ਕੁਝ। ਇਹ 'ਚ ਹੈਵੀ ਡਿਊਟੀ ਲੱਗਿਆ ਆ। ਜਿਹੜੀਆਂ ਇਹਦੀਆਂ ਲੋਅਰ ਲਿੰਕਾਂ ਆ ਐਡਜਸਟੇਬਲ ਆ, ਗੁੱਲੀਆਂ ਪੈ ਕੇ ਅੱਗੇ ਪਿੱਛੇ ਹੋ ਜਾਂਦੀਆਂ ਆ। ਹੁਣ ਬਿਲਕੁਲ ਪਿੱਛੇ ਆ। ਸਾਈਡ ਬਾਈ ਸਾਈਡ ਵੀ ਐਡਜਸਟ ਹੋ ਜਾਂਦੀਆਂ। ਇੱਧਰਲੇ ਪਾਸੇ ਪੈ ਸਕਦੀ ਹੈ ਜੇ ਨੇੜੇ ਕਰਨੀਆਂ ਆ, ਦੂਰ ਕਰਨ ਵਾਸਤੇ ਹੁਣ ਇਹ ਦੂਰ ਹੋ ਕੇ ਪਈਆਂ ਆ, ਇੱਧਰ ਪਈਆਂ ਹੋਈਆਂ ਆ। ਕੇਵਲ ਆਹ ਗੁੱਲੀਆਂ ਕੱਢਣੀਆਂ ਆ, ਤੁਸੀਂ ਆਹ ਗੁੱਲੀਆਂ ਕੱਢ ਕੇ ਇਹਨੂੰ ਅੱਗੇ ਪਿੱਛੇ ਕਰ ਸਕਦੇ ਆ ਜੇ ਜ਼ਰੂਰਤ ਪੈਂਦੀ ਆ ਤਾਂ। ਬਾਕੀ ਇਹਦੇ ਬਲੇਡ ਵੀ ਹੋਰ ਡਿਜ਼ਾਈਨ ਆ ਬਲੇਡਾਂ ਦਾ ਵੀ। ਬਲੇਡ ਇਹਦੇ ਲਗਭਗ C ਟਾਈਪ ਆ, ਹੈਗੇ ਬੋਰਨ ਸਟੀਲ ਦੀ ਆ। ਰੂਟਰ ਵਗੈਰਾ ਸਾਰਾ। ਬਾਕੀ ਤੁਹਾਨੂੰ ਸ਼ਕਤੀਮਾਨ ਦੀ ਕੁਆਲਿਟੀ ਦਾ ਪਤਾ ਹੀ ਆ। ਆ ਜਿਹੜੀ ਆਹ ਸਿਸਟਮ ਲਾਇਆ ਇਹਦੀ PTO ਸ਼ਾਫਟ ਨੂੰ ਟੰਗ ਕੇ ਰੱਖਣ ਵਾਸਤੇ। ਬਾਕੀ ਇੱਧਰ ਸਾਰੇ ਰੋਟਾਵੇਟਰ ਪਏ ਆ। ਉੱਧਰ ਮੂਹਰੇ ਸੁਪਰ ਸੀਡਰ ਰੱਖੇ ਹੋਏ ਆ। ਇੱਕ ਬੂਮ ਸਪਰੇ ਆ 400 ਲੀਟਰ ਦਾ।
TCS ਦੇ ਪ੍ਰੋਡਕਟ ਆ ਪ੍ਰੋਡਕਟ ਵੀ ਬਹੁਤ ਵਧੀਆ ਹੈ। ਜਿੱਦਾਂ ਕਿਸੇ ਨੇ ਸਬਜ਼ੀ ਵਗੈਰਾ ਦਾ ਕੰਮ ਕਰਦਾ ਆ, ਜਾਂ ਗੰਨੇ ਆ ਗੁੱਡਣਾ ਹੋਵੇ, ਜਿੱਦਾਂ ਗੰਨੇ ਨੂੰ ਮਿੱਟੀ ਲਾਉਂਦੇ ਹੁੰਦਾ ਵਿਚਾਲੇ ਵੱਟ ਦੇ ਫੇਰ ਕੇ, ਮਿਰਚਾਂ ਵਾਲਿਆਂ ਵਾਸਤੇ ਬਹੁਤ ਵਧੀਆ ਆ। ਇਹਦੇ ਕਈ ਮਾਡਲ ਆਉਂਦੇ ਆ, ਆਪਾਂ ਆਹੀ 2 ਹੀ ਮਾਡਲ ਜ਼ਿਆਦਾਤਰ ਵੇਚੀਦੇ ਆ। ਜਿਹੜੇ ਦੂਸਰੇ ਮਾਡਲ ਆ ਥੋੜ੍ਹੇ ਜਿਹੇ ਜ਼ਿਆਦਾ ਮਹਿੰਗੇ ਹੋ ਜਾਂਦੇ ਆ, ਤੇ ਥੋੜ੍ਹੇ ਮਾਡਲ ਠੀਕ ਆ, ਰੇਟ ਇਹਨਾਂ ਦਾ ਸਹੀ ਆ, ਹਰੇਕ ਬੰਦਾ ਲੈ ਸਕਦਾ ਇਹਨਾਂ ਨੂੰ। TCS ਕੰਪਨੀ ਇਟਾਲੀਅਨ ਕੰਪਨੀ ਹੁੰਦੀ ਹੈ। ਇੰਜਣ ਵਗੈਰਾ ਦਾ ਵਧੀਆ ਚੱਲਦਾ ਹੁੰਦਾ ਬਾਕੀ ਆਮ ਦੇ ਮੁਕਾਬਲੇ। ਬਾਕੀ ਰਿਪੇਅਰੇਬਲ ਹੁੰਦਾ ਇਹ, ਇਹਦਾ ਸਪੇਅਰ ਪਾਰਟ ਅਵੇਲੇਬਲ ਹੁੰਦਾ ਹੈ ਸਾਰਾ। ਪਿੱਛੇ ਦੇ ਇੱਕ ਫਾਲਾ ਪੈ ਜਾਂਦਾ, ਜਿੱਦਾਂ ਮਿੱਟੀ ਵਗੈਰਾ ਲਾਉਣੀ ਆ ਬੱਟਾਂ ਨੂੰ, ਮਿੱਟੀ ਅੱਗੇ ਬਾਂਹਦਾ ਜਾਂਦਾ ਹੈ, ਪਿੱਛੇ ਇਹ ਮਿੱਟੀ ਨੂੰ ਲਾਉਂਦਾ ਚਲਿਆ ਜਾਂਦਾ ਬੱਟਾਂ ਦੇ ਨਾਲ ਅੱਗੇ ਅੱਗੇ। ਆ ਇਹਦੇ ਸਟਾਰਟ ਕਰਨ ਵਾਲੀ ਰੱਸੀ ਆ, ਰੱਸੀ ਤੋਂ ਸਟਾਰਟ ਹੁੰਦਾ ਇਹ। ਪੈਟਰੋਲ ਇੰਜਨ ਹੁੰਦਾ ਹੈ, ਗਰਾਟੀਆ ਦਾ 80B ਮਾਡਲ ਹੈ ਇਹ। ਉਹ ਪਰਲੇ ਪਾਸੇ ਵਾਲਾ ਉਹ 120 ਆ। ਉਹਦੇ ਰੋਟਰ ਪਿੱਛੇ ਹੁੰਦਾ ਆ, ਇਹਦੇ ਟਾਇਰ ਦੀ ਜਗ੍ਹਾ ਅੱਗੇ ਪੈ ਜਾਂਦਾ ਆ। ਉਹਦੇ ਟਾਇਰ ਵੀ ਨਾਲ ਦੀ ਨਾਲ ਵਰਕ ਕਰਦੇ ਆ, ਤੇ ਰੋਟਰ ਪਿੱਛੇ ਲੱਗਿਆ ਹੁੰਦਾ, ਤੇ ਇੰਜਨ ਇਹਦਾ ਜ਼ਿਆਦਾ ਮੂਹਰੇ ਆ ਜਾਂਦਾ ਆ, ਇਹਦਾ ਇੰਜਨ ਉੱਤੇ ਆ ਜਾਂਦਾ ਆ। ਪਾਵਰ 5.5 HP ਆ ਬਈ ਸਾਡੇ ਗਰਮੇ ਵਾਲੇ ਵੀ ਆ ਗਏ ਜੀ। ਕਿੱਦਾਂ ਬਾਈ? ਅੱਜ ਦੀ ਵੀਡੀਓ ਦੇ ਵਿੱਚ ਇੰਨਾ ਕੁ। ਵੀਡੀਓ ਚੰਗੀ ਲੱਗੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ, ਸ਼ੇਅਰ ਵੀ ਜ਼ਰੂਰ ਕਰ ਦਿਓ। ਧੰਨਵਾਦ।